ਲੈ ਵੀ ਇਹਦੀ ਸ਼ੋਅ ਖੋਲ ਦੇ ਅੱਜ। ਲੈ ਵੀ ਖੋਲ ਦੇ ਪਾੜ ਹਾਲਾਤ ਦੇਖੋ, ਇਹਦੇ ਹਾਲਾਤ ਵੇਖੋ ਵਿੱਚੋਂ ਕੀ ਕੁਛ ਹੋਇਆ ਪਿਆ। ਤੂੜੀ ਦੀ ਮਸ਼ੀਨ ਵਾਸਤੇ ਮੈਂ ਕਿਹਾ ਤੂੰ ਖੋਲਦਾ ਕਿ ਮੈਂ ਤਾਂ ਖੋਲੀ ਜਾਂਦਾ ਇਹ ਬਾਈ ਤੂੜੀ ਦੀ ਮਸ਼ੀਨ ਤਿਆਰ ਹੋਇਆ ਸਟੋਰੀਪਰ ਵਾਸਤੇ। ਦੋਨਾਂ ਦੇ ਦੇਖਦੇ ਕਿਹੜਾ ਪਹਿਲਾਂ ਆਦੀ ਸ਼ੋਅ ਜ਼ਿਆਦਾ ਖੋਲਦਾ। ਕੰਪੀਟੀਸ਼ਨ ਦੋਨਾਂ ਦਾ ਚਾਚੂ ਨੂੰ ਲਿਆ ਕੇ ਦੇਈਏ ਆਪਾਂ ਸਟੈਂਡ ਇਹਦੀ ਲੈ ਦੂਜਾ ਖੋਲਦਾ ਹੈ। ਅਭੀ ਛੱਡ ਦਾਂਗੇ ਵਿੱਚ ਇਹਦੇ। ਅੱਛਾ ਇਹ ਗੱਲ ਖੋਲਣੀ ਹੈ ਨਟ ਖੋਲ ਨਟ ਦੇ ਬੱਟਰ ਦੇ ਵਿੱਚ ਛੱਡ ਦੇ। ਇਹ ਗੱਲ ਖੋਲਣੀ ਹੈ। ਹਾਂ ਆ ਖੋਲ ਲੈ ਹੱਥ ਪਾ ਲਾ ਵੇਖਦੇ ਕਿੰਨੇ ਟਾਈਮ ਚ ਖੋਲਦੇ ਸ਼ੋਅ ਨੂੰ। ਮੈਂ ਬਸ ਤੇਰੇ ਦਾ ਦੇਖਦੇ ਹਾਂ ਕੀ ਦੇਖਦੇ ਪਿੰਨਾ ਯਾਰ ਤੁਹਾਨੂੰ ਪਹਿਲਾਂ ਸ਼ੋਅ ਖੋਲ ਦੇਣਾ ਪ੍ਰਿੰਸ ਨਾਲ ਹੋਰ ਪਤਾ ਨਹੀਂ ਮੈਨੂੰ। ਚਲ ਵੇਖਦੇ ਪ੍ਰਿੰਸ ਖੋਲਦਾ ਕਿ ਉਧਰੋਂ ਤੂੰ ਖੋਲਦਾ। ਆ ਤੇ ਲੱਗੀ ਲੱਗੀ ਕਾਸੇ ਨਹੀਂ ਇਹ ਪੱਤੀ ਹੋਊਗੀ ਪਰ ਸ਼ੋਅ ਚ ਪਰਲੀ ਸ਼ੋਅ ਖੁੱਲੂਗੀ ਫੇਰ ਹੈ ਪਰ ਇਹ ਨਟ ਆ ਸ਼ੋਅ ਚੱਕ ਉੱਥੇ ਕਵਰ ਲਾ ਡੱਬੇ ਜੀ ਨੂੰ ਤਾਰ ਤਾਂ ਕੋਈ ਨਹੀਂ ਤਾਰ ਡੱਬੀ ਖੋਲ ਦੇ ਪਰ ਉਹ ਖੋਲ ਦੇ ਖੁੱਲੀ ਆ ਪਰਲੇ ਪਾਸੇ ਨੂੰ ਲੈ ਇਹਦੇ ਅੱਛਾ ਆ ਪੱਤੀ ਲੱਗੀ ਵੀ ਹੈ ਨਾ ਡਬਲ ਪਰਲੇ ਸਾਈਡ ਦੀ ਆਹ ਪੱਤੀ ਆ ਖੁੱਲੂਗੀ ਨਟ ਆ ਦੋਨਾਂ ਪੱਤੀ ਉਹਨਾਂ ਦੇ ਸਪਾਰਕ ਸਿੱਧੇ ਖੋਲਦਾ ਸਿੱਧੇ ਆ ਨਟ ਖੁੱਲੂਗਾ ਤਾਂ ਉੱਪਰ ਹੀ ਨਿਕਲ ਜੂਗੀ। ਤੁਸੀਂ ਇੱਥੇ ਨਾ ਖੇਡੋ ਬਈ ਮੈਂ ਕਿਤੇ ਫੋਨ ਤੇ ਦੱਬ ਦੀ ਨਾ ਫੜੋ ਕਵਰ ਹੈ ਫੋਨ ਨਹੀਂ ਗਾ ਮੈਂ ਕਰਕੇ ਖਾਲੀ ਕਵਰ ਤੇ ਕਿਹਦਾ ਦੱਬ ਦਈ ਮੈਂ ਕਿਤੇ ਫੋਨ 4 5 ਫੋਰਮੈਨ ਹੈ ਜੀ ਸੁੱਖਾ ਸਿੰਘ ਚੇਅਰਮੈਨ ਕਿੱਧਰ ਬਣਾਤਾ ਹੈ ਚੇਅਰਮੈਨ ਤੇ ਟਰੈਕਟਰ ਦੀ ਸੀਟ ਦਾ ਹੈ। ਖੁੱਲ ਗਈ 10 ਨੰਬਰ ਲਾ ਐਂ ਚੱਕ ਲਈ ਸਿੱਧੀ ਆ ਚਾਬੀ ਲੱਗਦੀ ਸੀ 10 ਨੰਬਰ ਲੱਗੀ ਨਹੀਂ ਹੈ ਕਿਹੜੀ ਲੱਗੂਗੀ 5 ਨੰਬਰ ਲੱਗੂਗੀ ਅਧੀਆ ਪਾ ਦੀ ਅਧੀਆ ਨਹੀਂ ਲੱਪ ਕਰਦੀ ਚਾਬੀ ਕਲਾਸ ਲੈ ਲੈਵਰ ਦਿਖਾਈ ਚਾਬੀ ਚੱਲੀ ਆਈ 10 11 ਦੀ ਆ 10 ਨੰਬਰ ਲਾਈ ਨਵੀਂ ਚਾਬੀ ਲਿਆਵਾਂਗੇ ਨਵੀਂ ਚਾਬੀ ਤਾਂ ਦਿੱਤੀ ਨਹੀਂ ਆ ਲਾ ਨਵੀਂ ਇਹਦਾ 9 ਨੰਬਰ ਹੀ ਆ 9 ਨੰਬਰ ਹੀ ਲੱਗੂਗੀ ਨਾ ਅਰਿੰਦਰ ਸਲੈਪ ਕਰਦੀ ਚਾਬੀ ਨਾ ਤੁਸੀਂ ਕਰੀ ਨਾ ਉਹ 2 ਮਿੰਟ ਰੁਕਤਾ ਸਹੀ ਯਾਰ ਇਹਨੂੰ ਐਂ ਚੱਕ ਲੋਕੇ ਤਾਂ ਨਹੀਂ ਨਾ ਵਜਦੇ ਨਹੀਂ ਰੁਕ ਢਿੱਲੀ ਖੋਲ ਦੀ ਹੋਗਾ ਢਿੱਲੀ ਬੈਲ ਢਿੱਲੀ ਤੇ ਬੈਲ ਪਲਾਸ ਨਾਲ ਸੁਕੇ ਉਹ ਚੇਸੀ ਮਰ ਜੂ ਨਾਲ ਦੀ 2 ਮਿੰਟ ਹੋ ਗਏ ਐ ਕਰ ਪਤਲੀ ਚੀਜ਼ ਲੈ ਯਾਰ ਇਹਨੂੰ ਚੱਕ ਕੇ ਪਰਾਂ ਨੂੰ ਕਰਦੇ ਨਿੱਕੀ ਜਿਹੀ ਪੱਤੀ ਉਹ ਉਹਦੇ ਸਿੱਧੇ ਹੀ ਆ ਪਰਲੇ ਪਾਸੇ ਡੁਪਲਾ ਕਰੂ ਟੱਪੜ ਜੁੱਲਾੜਾ ਇਹਨੂੰ ਪਰ ਅੰਦਰ ਨੂੰ ਤੱਕ ਪਿਛੋਂ ਨੂੰ ਤੱਕ ਦੇ ਉੱਤੋਂ ਅੰਦਰ ਨੂੰ ਤੱਕ ਦੇ ਇੱਥੋਂ ਬੜਾ ਕਰਕੇ ਇੱਥੇ ਜੜ ਦੇ ਥੱਲੋਂ ਐ ਧੱਕ ਕੇ ਕੱਢ ਦੇ ਨਿਕਲ ਜੂਗੀ ਆ ਚੀਜ਼ ਐ ਕਰਦੇ ਐਵੇਂ ਨਹੀਂ ਉਹ ਅੱਖਾਂ ਪਾਸੇ ਜੀ ਖੇਦੇ ਸਿੱਧੀ ਮੈਂ ਕਿਹਾ ਸਿਆਲ ਸਿੱਧੀ ਕਿੱਥੇ ਹੁਣ ਇਹ ਆਹ ਨਾ ਮੇਰੇ ਸਾਹਮਣੇ ਟਣ ਟਣ ਨਾ ਲਿਓ ਤੇਰਾ ਨਾ ਕਈ ਨਾ ਲੈ ਉਧਰ ਖੋਲ ਲੈ ਇਹ ਲਿਆਵਾਂ ਛੋੜ ਦੂਜੀ ਕਾਫੀ ਸੁਣਦੇ ਮਾਗ ਲਾਈਏ ਰੰਗਾ ਪਾਸੇ
देखो लाइट है कितना तो दो कचरा निकल गया अपन देख बहुत अंदर गई तो नॉर्मल खानी ना 4 है हैं है क्या ਇੱਥੇ ਹੋਣਗੇ ਆ ਰਹੇ 4 ਹੈ 1 2 3 4 कितने नंबर आए कितने 17 17 17 नहीं लगे 4 जन चक के ला पद जाएगा ये लेना 17 जापाना और हमने तो कितने लगन में पास कर काफी खाने जितने भी मंगाए सारे खाते मंगाए यार मैं तो अंदाजे ਨਾਲ ਦੱਸੇ ਵੀ ਇੰਨੇ ਕਬ ਨੰਬਰ ਹੋਣਗੇ ਮੈਂ ਕਿਹੜਾ ਤੇ ਮਿਲ ਕੇ ਗਿਆ ਯਾਰ ਸਾਰਾ ਗਿਟਾਰ ਜਾ ਫਿਰ ਚੱਕ ਲੈ ਬਦੀ ਮੈਂ ਥੋੜਾ ਜਾ स्वराज 855 5 स्टार ਸੱਤਾਂ ਨਹੀਂ ਹੋਣਗੇ ਤੇਰਾ ਦਾ ਲੈ ਚੱਲ 19 ਦਿਨ ਹੋਏ ਤੂੰ 18 19 ਦਾ ਕਿਹਾ ਸੀ ਤੂੰ ਕੋਈ ਨਹੀਂ ਵਿੱਚ ਨਹੀਂਗਾ ਕਿਤੇ ਚੱਲੂ 18 19 ਦਾ ਲਾ ਕੇ ਦੇਖ ਲਈ ਕਿੱਥੇ ਲੱਗ ਜੇ ਦੇਖ ਲੈ ਦੂਰ ਨੂੰ ਲੱਗ ਜਾਏਗਾ ਲੱਗ ਗਿਆ ਨਾ ਲੈਪ ਹੋ ਜੂਗਾ ਜਦੋਂ ਜ਼ੋਰ ਮਾਰਿਆ ਪੰਨੇ ਨੂੰ ਸਾਰਾ ਦੇ ਲਿਆ ਪੂਰਾ ਜਿਹੜਾ ਟੱਪ ਪਣਾ ਉਹ ਹੀ ਲਾਓ ਉਹ ਲੈ ਆਈ ਜਿਹੜਾ ਉਹ ਰੈਂਚਰ ਲੈਣੀ 17 ਨੰਬਰ ਰੈਂਚੜ ਨਹੀਂ ਲੱਗਣਾ ਇੱਥੇ तो की छुपी ਲੈਟਾ ਡਿਸਟਾਰਟ ਕਰ ਦਿੰਦੇ सब जड़ गड्डी निकल गया ना और तो आगे सरका रसका ना टाइट हो चाके काट चाके थल्ले नाप के रख यार हुन काट हुन आगे सरका हुन काट इधरों बाबा जी ओका दे जांदा आज सब्जी भेज के जाऊंगा कई एड़ा वाला ये गंदा वाला टेड़ा थोड़ा सो रही हो थल्ले नाप के निकलूगा ना ओ यार हम थोड़ा इधर रहेगा चलो नापे न थोड़ा नाप खेत नहीं बात दो सुके तेरा थोड़ा पीछे कर पासा हां आ निकल निकल गया अनजान बंदे तो ये किधर निकलदी है छोड़ दे करता कल्ला कल्ला बाहर क्या करे नहीं हां भाई आप बंदा करता ठंडा बड़ा लगन लग गया ओए पासे ऐ क्या लगदी अखां ये ਇਹਦੇ ਨਾਲ ਕੀ ਸੀ ਸੌ ਪਲੇਟ ਸੀ ਨਾ ਆਈ ਸੀਗਾ ਯਾਰ ਮੈਂ ਤੇ ਨਹੀਂ ਵੇਫਰ ਦਾ ਹੋਰ ਲਾ ਲਈਏ ਦਾ ਇੱਥੇ ਲੈਟ ਲਵਾ ਲਈਏ ये 855 छोटा है करता जो आपने ਹਾਂ ਬਿਆਰ ਸੇ तभी चक ले हुन दूजी चढ़ाओ छो It's midnight, we're going all night. Can you pass a drink to get the vibe right?
ਲਓ ਜੀ ਹੁਣ ਇਹ ਸ਼ੋ ਚੇਂਜ ਹੋ ਗਈ ਹੈ ਤੇ ਹੁਣ ਆ ਇਹਦੇ ਕੈਲੰਡਰ ਲਾਤਾ ਇਹਦਾ ਪੂਰੀ ਵਾਰ ਚੱਲੂਗਾ ਤੇ ਰੋਟਾਵੇਟਰ ਦੇ ਚਲਾਵਾਂਗੇ ਮਿੱਟੀ ਕੱਟ ਕਰੂਗੇ ਇਹ ਦੇਖੋ ਸ਼ੋ ਕਿਵੇਂ ਲੱਗਦੀ ਉਹਨਾਂ ਨੇ तेरी वीडियो तो भी बनानी है आ वेला पता मारा शो लग गई तो बढ़िया